ਸੌਣ ਮਾਹ ਝੜੀਆਂ ਗਰਮੀ ਝਾੜ ਸੁਟੀ ਧਰਤੀ ਪੁੰਗਰੀ ਟਹਿਕੀਆਂ ਡਾਲੀਆਂ ਨੇ ਰਹਿ ਰੋਕ ਲੈ ਚੱਪੜਾਂ ਟੋਬਿਆਂ ਨੇ ਨਦੀਆਂ ਨਾਲਿਆਂ ਜੂਹਾਂ ਹੰਗਾਲੀਆਂ ਨੇ ਤਾਂ ਹੀ ਉਸਰੇ ਨਿਸਰੀ ਚਰੀ ਮੱਕੀ ਤੇ ਕਪਾਹੀ ਨਾ ਜਾਣ ਸੰਭਾਲੀਆਂ ਨੇ ਜੰਮੂ ਰਸੇ ਅਨਾਰ ਵਿੱਚ ਆਈ ਸ਼ਿਰੀ ਝੜੀਆਂ ਸਬਜ਼ੀਆਂ ਨੂੰ ਗਿੱਠ ਗਿੱਠ ਲਾਲੀਆਂ ਨੇ ਟਿੜਾ ਟਿੜਕੀਆਂ ਪੱਠਿਆਂ ਲਹਿਰ ਲਾਈ ਡੰਗਰ ਛੱਡ ਦਿੱਤੇ ਖੁੱਲੇ ਪਾਲੀਆਂ ਨੇ ਵਟਾਂ ਬੱਧੀਆਂ ਜੋਤਰੇ ਖੋਲ ਦਿੱਤੇ ਚਾਵੇਂ ਮੰਜੀਆਂ ਡਾਈਆਂ ਹਾਲੀਆਂ ਨੇ ਪੇਕੀ ਬੈਠੀਆਂ ਤਾਈਂ ਦਿਹਾਰ ਆਏ ਤੇ ਸ਼ਿੰਗਾਰ ਲਾਏ ਸਹਰੀਆਂ ਆਈਆਂ ਨੇ ਵੰਗਾ ਚੂੜੀਆਂ ਪਹਿਨੀਆਂ ਕੁਆਰੀਆਂ ਨੇ ਰੰਗ ਚੁੰਨੀਆਂ ਮਹਿੰਦੀਆਂ ਲਾਈਆਂ ਕੀਰਾ ਰਿੱਜੀਆਂ ਪੂੜਿਆਂ ਡੰਚ ਲਾਹੀ ਕੁੜੀਆਂ ਵੋਟੀਆਂ ਨੇ ਪੀਂਗਾ ਪਾਈਆਂ ਨੇ ਗਿੱਧੇ ਵੱਜਦੇ ਕਿਲਕਲੀ ਮੱਚਦੀ ਏ ਕਟਾ ਕਾਲੀਆਂ ਵੇਖ ਕੇ ਛਾਈਆਂ ਨੇ ਸੌਂਚੀ ਖੇਡਦੇ ਗੱਬਰੂ ਪਿੜਾਂ ਅੰਦਰ ਛਿੰਝਾਂ ਪਾਉਂਦੇ ਤੇ ਛਾਲਾਂ ਲਾਉਂਦੇ ਨੇ ਲੋਕੀ ਖੁਸ਼ੀ ਅੰਦਰ ਕੀਵੇ ਹੋਏ ਜਾਤ੍ਰਿਕ ਸੌਣ ਮਾਹ ਦੇ ਸੋਲੇ ਗਾਉਂਦੇ ਨੇ ਸਾਵਣ ਮਹਾਤੇ ਸੋਲੇ ਗਾਉਂਦੇ ਨੇ ਬਹੁਤ ਹੀ ਖੂਬਸੂਰਤ ਕਵਿਤਾ ਤਨੀਰਾਮ ਚਾਤ੍ਰਿਕ ਜੀ ਦੁਆਰਾ ਲਿਖੀ ਹੋਈ ਤੁਸੀਂ ਸੁਣ ਰਹੇ ਸੀ ਇਸ ਕਵਿਤਾ ਦੇ ਵਿੱਚ ਲੇਖਕ ਨੇ ਸਾਵਣ ਦੇ ਮਹੀਨੇ ਦੇ ਕੁਦਰਤੀ ਨਜ਼ਾਰਿਆਂ ਦੇ ਨਾਲ-ਨਾਲ ਇਸ ਮਹੀਨੇ ਲੱਗਣ ਵਾਲੇ 30 ਦੇ ਤਿਉਹਾਰ ਛਿੰਜਾਂ ਦੇ ਨਜ਼ਾਰਿਆਂ ਦਾ ਵਰਣਨ ਕਰਕੇ ਇਸ ਮਹੀਨੇ ਦੀ ਸੁੰਦਰਤਾ ਦਾ ਵਰਣਨ ਕੀਤਾ ਹੈ ਜੀ ਉਮੀਦ ਕਰਾਂਗਾ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਤੁਸੀਂ ਇਸ ਨੂੰ ਆਪਣੇ ਦੋਸਤਾਂ ਨਾਲ ਸ਼ੇਅਰ ਵੀ ਜ਼ਰੂਰ ਕਰੋਗੇ ਮੁੜ ਮਿਲਾਂਗੇ ਦੋਸਤੋ ਇੱਕ ਨਵੀਂ ਕਵਿਤਾ ਜਾਂ ਇੱਕ ਨਵੀਂ ਕਹਾਣੀ ਦੇ ਨਾਲ ਤਦ ਤੱਕ ਦੇ ਲਈ ਸਤ ਸ੍ਰੀ ਅਕਾਲ